मलेरकोटला के पिंड जितवाल च एक सिख परिवार के वलों मस्जिद बनाने के लिए अपनी जद्दी जमीन चो 6 विसवे जमीन दान की गई है। जो मुसलमान भाईचारे जी मस्जिद ली इन्होंने जगह दान दी है वो एक बहुत शलाघायोग कदम है, बहुत एक नेक कदम है। जॉइंट एक्शन कमेटी वालों इन्हों का सम्मानित किया जा रहा है। अपने वालों कोशिश करी थी कि एक उपर वाले के घर लिए जगह मस्जिद बनाने लिए डोनेट करी सी, उस संबंध में समुचे मुसलमान भाईचारा मलेरकोटले ने आज साडा बहुत मान सत्कार दिया। प्रो पंजाब टीवी ते तुहाडा स्वागत है, मैं हाँ सिमरनजीत सिंह। मलेरकोटला के पिंड जितवाल च एक सिख परिवार के वलों मस्जिद बनाने के लिए अपनी जद्दी जमीन चो 6 विसवे जमीन दान की गई है, जिसके चर्चे दुनिया के विच हो रहे हैं। दस दिए कि जसमेल सिंह नाम का एक व्यक्ति है जिसके वलों अपनी जद्दी जमीन मस्जिद बनाने के लिए दान की गई है, जिस तों बाद मुसलमान भाईचारे के वलों खुशी जाहिर की गई है। मुसलमान भाईचारे के वलों खुशी जाहिर की जा रही है। तो जसमेल सिंह का सन्मान अज किया गया मलेरकोटला के मलेरकोटला के शहजादा नदीम अनवार के वलों अपनी रिहायश के बुला के नाल ही मौलाना उस्मान लुधियानवी भी उत्थे मौके दे उत्ते मौजूद सी। तो उस व्यक्ति जो सिख नौजवान जसमेल सिंह ने उन्हों का सन्मान किया गया। तो कहा गया है कि अजिहे लोगों के मनुखता वसती है, अजिहे लोग जो है भाईचारक सांझ जो है इन लोगों करके ही बनी हुई है। की कहना शहजादा नदीम अनवार का सुनाने तुहानू? और खुद बहुत खुशी की गल है, और जिहड़ा साडे मुस्लिम भाईचारे नूं बहुत दूर नमाज अदा करन लई जाना पैंदा सी, इन्होंने उन्होंने मुश्किलों उन्होंने जिहड़ी दर्द है उन्होंने महसूस किया। एक इंसानियत के तौर पर जिहड़ा मुस्लिम सिख हिंदू सांझ है जिहड़ी साडे मलेरकोटला शहर की जिहड़ी रवायत चली आ रही है नवाब शेर मुहम्मद खान के वक्त तो, जिन्होंने हादा नारा मारिया साहबजादों के लिए, उन्होंने यह नहीं देखा भी वह मुसलमान होंदे हुए एक सिख जिहड़े बच्चे ने उन्होंने इंसानी के तौर पर उन्होंने कहा कि वह बेकसूर हैं और हादा नारा मारिया और हक स और सच की जिहड़ी आवाज़ बुलंद की सी, उस रवायत में इन्होंने अगे जारी रखा है। और बहुत खुशी की गल है, एक तरफ जब असं देख रहे पूरे देश में नफरत का माहौल पैदा हो रहा है और धर्म के नाते जिहड़ा लोगों आपस में वंडिया जा रहा है, दूसरी तरफ असं देखते हैं ये जिहड़ा सिख परिवार है इन्होंने जिहड़ा धर्म के नाते जोड़िया है लोगों हिंदू मुसलमान सिखों आपस में, और जिहड़ी ये अमन की भाईचारे का जिहड़ा पैगाम इन्होंने दिता है, इंशाल्लाह ये जिहड़ा मैसेज सानू आम करना चाहिए है। और मैं उम्मीद है कि ये इस तरह सन्मानित इन्हों असी कर रहे हैं, होर भी सब लोग इन्हों सन्मानित करेंगे ताकि इन्हों रिकॉगनाइज किया जाए जिहड़ा इन्होंने जिहड़ा कदम चुकया है। और इंशाल्लाह असी जिहड़ी जॉइंट एक्शन कमेटी असी अगे भी जिहड़ी मस्जिद जिहड़ी बनेगी उस विच इंशाल्लाह असी जिहड़ा कंस्ट्रक्शन है योगदान असी देवांगे। इन्ने कह के शुक्रिया, सलाम। की लगता जी इहदे नाल जिहड़ी आपसी एकता होर मजबूत हो? बिल्कुल जी लगता है, लेकिन इहदी रवायत है अपने शहर की जिहड़ी चली आ रही है, और जिहड़ा इन्होंने जिहड़ा एग्जाम्पल सैट किया है और कोई नवीं गल नहीं है, सदियों तो चले आ रहा है जिहड़ा जिहड़ी सांझ है साडी गुरुआं दे वक्त तो सदियों तो जिहड़ी चाहे वह पीर बुद्धू शाह नबी खां गनी खां नवाब शेर मुहम्मद खां की गल करिए और मर्द भाई मरदाना जिन्होंने गुरु साहब का साथ दिता, ये सदियों तो ये जिहड़ा पंजाब की जिहड़ी साडे रवायत है और खासकर अपने शहर की, इंशाल्लाह इस नूं असी इस तरह जिहड़ा जारी रखा जी। ਤਾਂ ਤੁਸੀਂ ਸੁਣਿਆ ਸ਼ਹਿਜ਼ਾਦਾ ਨਦੀਮ ਅਨਵਾਰ ਹੋਰਾਂ ਦੇ ਵੱਲੋਂ ਇਸ ਨੌਜਵਾਨ ਦੀ ਜੋ ਹੈ ਸ਼ਲਾਘਾ ਕੀਤੀ ਜਾ ਰਹੀ ਹੈ ਅਤੇ ਭਾਈਚਾਰਕ ਸਾਂਝ ਅਜਿਹੇ ਲੋਕਾਂ ਕਰਕੇ ਬਚੀ ਹੋਈ ਆ ਅਜਿਹਾ ਉਹਨਾਂ ਨੇ ਕਿਹਾ। ਅਤੇ ਇਹ ਵੀ ਆਖਿਆ ਕਿ ਨਵਾਬ ਮਲੇਰਕੋਟਲਾ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਲਈ ਹਾਂ ਦਾ ਨਾਰਾ ਮਾਰਿਆ ਗਿਆ ਸੀ ਅਤੇ ਅੱਜ ਵੀ ਜੋ ਹੈ ਭਾਈਚਾਰਕ ਸਾਂਝ ਜੋ ਆ ਸਿੱਖ ਮੁਸਲਮਾਨ ਹਿੰਦੂ ਭਾਈਚਾਰਕ ਸਾਂਝ ਜੋ ਆ ਬਣੀ ਹੋਈ ਆ। ਅਤੇ ਕੀ ਜਿਸ ਤਰੀਕੇ ਦੇ ਨਾਲ ਜਸਮੇਲ ਸਿੰਘ ਹੋਰਾਂ ਦਾ ਕਹਿਣਾ, ਜਸਮੇਲ ਸਿੰਘ ਜਿਨ੍ਹਾਂ ਨੇ ਆਪਣੀ ਜ਼ਮੀਨ ਜੋ ਹੈ ਦਾਨ ਕੀਤੀ ਹੈ ਮਸਜਿਦ ਦੇ ਲਈ, ਉਹ ਆਖ ਰਹੇ ਨੇ ਕਿ ਸਾਡੇ ਸਾਡੇ ਪਿੰਡ ਦੇ ਵਿੱਚ ਜੋ ਆ ਮੁਸਲਮਾਨ ਕਾਫੀ ਸਮੇਂ ਤੋਂ ਰਹਿ ਰਹੇ ਸੀ ਅਤੇ ਮਸਜਿਦ ਨਹੀਂ ਸੀ, ਪਿੰਡ ਦੇ ਵਿੱਚ ਮਸਜਿਦ ਨਹੀਂ ਸੀ, ਇਸ ਕਰਕੇ ਅਸੀਂ ਸੋਚਿਆ ਕਿ ਮਸਜਿਦ ਜੋ ਹੈ ਇੱਥੇ ਬਣਾਈ ਜਾਵੇ। ਸਾਡੀ ਜ਼ਮੀਨ ਪਈ ਸੀ ਅਤੇ ਅਸੀਂ ਜ਼ਮੀਨ ਉਹ ਜਿਹੜੀ ਆ ਮਸਜਿਦ ਦੇ ਲਈ ਦਿੱਤੀ ਤਾਂ ਜੋ ਨੇਕ ਕਾਰਜ ਦੇ ਲਈ ਸਾਡੀ ਜ਼ਮੀਨ ਲੱਗ ਸਕੇ। ਕੀ ਕਹਿਣਾ ਇਸ ਜਸਮੇਲ ਸਿੰਘ ਦਾ, ਉਹ ਵੀ ਸੁਣਾਉਂਦੇ ਹਾਂ ਤੁਹਾਨੂੰ। ਆਪਣੇ ਵੱਲੋਂ ਕੋਸ਼ਿਸ਼ ਕਰੀ ਦੀ ਕਿ ਇੱਕ ਉੱਪਰ ਵਾਲੇ ਦੇ ਘਰ ਲਈ ਜਗ੍ਹਾ ਮਸਜਿਦ ਬਣਾਉਣ ਲਈ
डोनेट करी सी उहदे संबंध च समुचे मुसलमान भाईचारा मलेरकोटले ने अज साडा बहुत माण सत्कार दिता। इन्ना असीं एक्सपैक्ट नहीं करिया सी क्योंकि जिन्ना माण सत्कार समुचे लोगों के फोन आउंदे ने सानू कैनेडा अमेरिका तो यह नहीं कोई मुहम्मदन जस्ट सिख हिंदू सारे फोन करके कहिंदे ने भी बहुत वधिया क्योंकि साढ़े नसैसिटी की जदों किसी चीज़ की लोड़ हुंदी आ ਤਾਂ ਉਹ ਕੰਮ ਆਪਾਂ ਨੇਪਰੇ ਚਾੜਦੇ ਐਫਰਟ ਕਰਕੇ ਤਾਂ ਉਹਨੂੰ ਸਾਰੇ ਲੋਕ ਜ਼ਿਆਦਾ ਐਪਰੀਸ਼ੀਏਟ ਕਰਦੇ ਨੇ। ਇਹ ਕਿਹੜੇ ਪਿੰਡ ਦੇ ਵਿੱਚ ਜਗ੍ਹਾ ਦਿੱਤੀ ਹੈ ਅਤੇ ਕਿੰਨੀ ਹੈ? ਜਿੱਤਵਾਲ ਕਲਾਂ ਦੇ ਵਿੱਚ ਜਗ੍ਹਾ ਜੀ, ਇਹ ਤਕਰੀਬਨ ਸਾਡੀ ਪੁਸ਼ਤੈਨੀ ਜਗ੍ਹਾ 100 ਸਾਲ ਤੋਂ ਵਿਰਾਨ ਹੀ ਪਈ ਸੀ ਅਤੇ 6 ਵਿਸਵੇ ਜਗ੍ਹਾ ਜੀ, ਉਹ ਪਿੰਡ ਦੇ ਬਿਲਕੁਲ ਸੈਂਟਰ 'ਚ ਆ ਅਤੇ ਜੇ ਕਿਹਾ ਜਾਵੇ ਤਾਂ ਮਸਜਿਦ ਲਈ ਬਿਲਕੁਲ ਢੁੱਕਵੀਂ ਜਗ੍ਹਾ ਹੈ, ਬਿਲਕੁਲ ਸੈਂਟਰ 'ਚ ਅਤੇ ਕੋਈ ਪਾਣੀ ਨਿਕਾਸੀ ਪ੍ਰੋਬਲਮ। ਕੀ ਪਿੰਡ ਵਿੱਚ ਪਹਿਲਾਂ ਮਸਜਿਦ ਲਈ ਜਗ੍ਹਾ ਹੈ ਨਹੀਂ ਸੀ? ਮਸਜਿਦ ਨਹੀਂ ਹੈ ਨਹੀਂ ਸੀ ਜੀ, ਮੇਰੀ 40 ਸਾਲ ਦੇ ਕਰੀਬ ਉਮਰ ਹੋ ਗਈ ਅਤੇ 30 ਸਾਲ ਤੋਂ ਮੈਂ ਦੇਖਦਾ ਕਿਉਂਕਿ ਇੱਕ ਦੋ ਮੇਰਾ ਦੋਸਤ ਸੀ ਕੇਸਰ ਖਾਂ, ਉਹਦਾ ਇੰਤਕਾਲ ਹੋ ਗਿਆ, ਹੁਣ ਨਹੀਂ ਹੈ ਇਸ ਦੁਨੀਆ 'ਚ। ਛੋਟਾ ਹੁੰਦਾ ਮੇਰੇ ਨਾਲ ਖੇਡਦਾ, 10ਵੀਂ ਤੱਕ ਇਕੱਠੇ ਪੜ੍ਹੇ ਹਾਂ। ਉਹ ਅਕਸਰ ਉਦੋਂ ਉਹਨਾਂ ਦੀ ਫੈਮਿਲੀ 'ਚ ਵੀ ਮੇਰਾ ਬਹੁਤ ਜਾਣਾ ਆਉਣਾ ਸੀ, ਉਹ ਕੋਸ਼ਿਸ਼ ਕਰਦੇ ਸੀ ਵੀ ਇੱਕ ਮਸਜਿਦ ਅਸੀਂ ਬਣਾਵਾਂਗੇ ਕਿਉਂਕਿ ਸਾਡੇ ਪਿੰਡ ਦੇ ਜਿੰਨੇ ਵੀ ਮੁਹੰਮਦਨ ਸੀ ਉਹਨਾਂ ਨੂੰ ਨਮਾਜ਼ ਅਦਾ ਕਰਨ ਲਈ ਜਾਂ ਤਾਂ ਰੋਡੀ ਵੱਲ ਜਾਣਾ ਪੈਂਦਾ ਸੀ ਜਾਂ ਬੇਗਵਾਲ ਗੁਆਂਢੀ ਪਿੰਡਾਂ ਜਾਣਾ ਪੈਂਦਾ ਸੀ। ਖਾਸ ਕਰਕੇ ਰਮਜ਼ਾਨ ਦੇ ਦਿਨਾਂ 'ਚ ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਸੀ। ਅੱਛਾ, ਤੁਹਾਨੂੰ ਇਹ ਪ੍ਰੇਰਣਾ ਕਿੱਥੋਂ ਮਿਲੀ ਤੁਸੀਂ? ਮਤਲਬ ਪ੍ਰੇਰਣਾ ਜੀ, ਉੱਥੇ ਅੰਦਰ ਸਾਡਾ ਜਗ੍ਹਾ ਤੁਹਾਨੂੰ ਮੈਂ ਦੱਸਿਆ ਵੀ ਸਾਡੀ ਪੁਸ਼ਤੈਨੀ ਜਗ੍ਹਾ ਕਾਫੀ ਪਈ ਸੀ, 2-3 ਪਲਾਟ ਪਏ ਸੀ, ਇਹ ਬਿਲਕੁਲ ਸੈਂਟਰ 'ਚ ਪਿਆ ਸੀ ਪਿੰਡ ਦੇ ਅਤੇ ਉੱਥੇ ਇੱਕ ਅਨਵਰ ਖਾਨ ਆ, ਉਹ ਸਾਡਾ ਪੁਰਾਣਾ ਘਰ ਆ ਜਿਹੜਾ, ਉਹਦੀ ਇੱਕ ਚਾਬੀ ਉਹਨਾਂ ਕੋਲ ਹੁੰਦੀ ਆ, ਉਹ ਗੱਡੀ ਖੜਾਉਂਦੇ ਨੇ ਰਾਤ ਨੂੰ, ਸਨੌੜ ਜੋਬ ਕਰਦੇ ਨੇ ਗਵਰਨਮੈਂਟ ਹੋਸਪਿਟਲ, ਸੋਰੀ ਗਵਰਨਮੈਂਟ ਸਕੂਲ 'ਚ ਬਤੌਰ SLA। ਅਤੇ ਉਹਨਾਂ ਨੇ ਮੇਰੇ ਕੋਲ ਉੱਦਾਂ ਹੀ ਜ਼ਿਕਰ ਕਰਿਆ ਕਿ ਅਸੀਂ ਮਸਜਿਦ ਲਈ ਜਗ੍ਹਾ ਲੈਣੀ ਚਾਹੁੰਦੇ ਸੀ ਵੀ ਪਰ ਲੈ ਨਹੀਂ ਸਕੇ, ਵੀ ਕੁਛ ਲੋਕਾਂ ਨੇ ਵੀ ਨਹੀਂ ਲੈਣ ਦਿੱਤੀ, ਵੀ ਉਹ ਕਹਿੰਦੇ ਵੀ ਲਾਊਡ ਸਪੀਕਰ ਕਰਕੇ ਪ੍ਰੋਬਲਮ ਆਊਗੀ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਜਿਸ ਦਿਨ ਬਣਨੀ ਹੋਈ ਕਿਸੇ ਦੇ ਰੋਕਿਆਂ ਰੁਕਣੀ ਨਹੀਂ। ਤਾਂ ਉਹਦਾ ਇਹ ਵਿਚਾਰ ਸੁਣ ਕੇ ਮੈਂ ਘਰ ਜਾ ਕੇ ਆਪਣੇ ਫਾਦਰ ਨਾਲ, ਚਾਚਾ ਜੀ ਨਾਲ, ਤਾਇਆ ਜੀ ਨਾਲ ਗੱਲ ਸ਼ੇਅਰ ਕਰੀ ਵੀ ਆਪਣੀ ਉਹ ਜਗ੍ਹਾ ਪਈ ਆ ਮਸਜਿਦ ਲਈ ਬਿਲਕੁਲ ਢੁੱਕਵੀਂ ਆ, ਵੀ ਜਿੰਨੇ ਮੁਹੰਮਦਨ ਨੇ ਆਪਣੇ ਪਿੰਡ ਕੋਈ ਜ਼ਿਆਦਾ ਰੀਸ ਨਹੀਂ, ਠੀਕ ਠਾਕ ਨੇ, 2 ਵਕਤ ਦੀ ਰੋਟੀ ਖਾਂਦੇ ਨੇ, ਵੀ ਉਹ ਇੰਨਾ ਐਫਰਟ ਨਹੀਂ ਕਰ ਸਕਦੇ ਵੀ ਜਗ੍ਹਾ ਖਰੀਦ ਕੇ ਬਣਾ ਸਕਣ, ਵੀ ਜੇ ਆਪਾਂ ਜਗ੍ਹਾ ਡੋਨੇਟ ਕਰ ਲਈਏ। ਤਾਂ ਮੇਰੀ ਫੈਮਿਲੀ ਬੜੀ ਖੁਸ਼ ਹੋਈ, ਰਿਐਕਸ਼ਨ ਬਹੁਤ ਵਧੀਆ ਸੀ ਸਾਰਿਆਂ ਦਾ। ਅਤੇ ਅਸੀਂ ਫਿਰ ਚਾਹੁੰਦੇ ਸੀ, ਤਕਰੀਬਨ 1 ਸਾਲ ਹੋ ਗਿਆ ਸਾਨੂੰ ਸੋਚੇ ਨੂੰ, ਕੋਵਿਡ ਕਰਕੇ ਲੋਕਡਾਊਨ ਰਿਹਾ, ਅਸੀਂ ਚਾਹੁੰਦੇ ਸੀ ਇੱਕ ਇਕੱਠ ਕਰ ਦਈਏ ਕਿਉਂਕਿ ਸਾਡੇ ਪਿੰਡ ਦੇ ਜਿੰਨੇ ਲੋਕ ਸੀ ਹੋਰ ਜਿਹੜੇ ਸਾਡੇ ਕਰੀਬੀ ਸੀ ਸਿੱਖ, ਉਹ ਵੀ ਕਹਿੰਦੇ ਸੀ ਵੀ ਆਪਾਂ ਇਕੱਠ ਕਰੀਏ ਅਤੇ ਉਹਦੇ ਨਾਲ ਇੱਕ ਚੰਦਾ ਇਕੱਠਾ ਹੋਜੂ ਵਧੀਆ। ਅਤੇ ਉਹਦੇ ਕਰਕੇ ਅਸੀਂ ਡਿਲੇ ਕਰਦੇ ਰਹੇ ਅਤੇ ਹੁਣ ਸਾਡੀ ਫੈਮਿਲੀ ਕਹਿੰਦੀ ਵੀ ਇੱਕ ਆਪਣੇ ਆਪ 'ਤੇ ਵਜਨ ਬਣ ਗਿਆ, ਆਪਾਂ ਜ਼ਬਾਨ 'ਚ ਕੋਈ ਗੱਲ ਕੱਢ ਦਈਏ ਕਿ ਆ ਰੱਬ ਦੇ ਕਰ ਲਈ ਆਪਾਂ ਜਗ੍ਹਾ ਦੇਣੀ ਆ, ਵੀ ਆਪਾਂ ਇੱਕ ਵਾਰ ਸਪੁਰਦਾਰੀ ਕਰੀਏ। ਜਦੋਂ ਵੀ ਉੱਪਰ ਵਾਲੇ ਨੇ ਸਮਾਂ ਚੰਗਾ ਲਿਆਂਦਾ, ਕਰੋਨਾ ਦੀ ਮਹਾਂਮਾਰੀ ਤੋਂ ਵਿਰਾਮ ਲੱਗਿਆ, ਅਤੇ ਫਿਰ ਅਸੀਂ ਰੱਬ ਚਾਹੇ ਇੱਕ ਵਧੀਆ ਪ੍ਰੋਗਰਾਮ ਕਰਾਂਗੇ ਅਤੇ ਸਾਰੇ ਇਲਾਕੇ ਦੇ ਪਤਵੰਤਿਆਂ ਨੂੰ ਬੁਲਾਵਾਂਗੇ ਉੱਥੇ। ਤਾਂ ਤੁਸੀਂ ਸੁਣਿਆ ਜਸਮੇਲ ਸਿੰਘ ਹੋਰਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਹਾ ਗਿਆ ਕਿ ਮੇਰੇ ਨਾਲ ਇੱਕ ਮੁਸਲਮਾਨ ਨੌਜਵਾਨ ਪੜ੍ਹਦਾ ਹੁੰਦਾ ਸੀ, ਬਚਪਨ 'ਚ ਅਸੀਂ ਇਕੱਠੇ ਖੇਡਦੇ ਹੁੰਦੇ ਸੀ, ਅਤੇ ਮੇਰੇ ਦਿਲ 'ਚ ਆਇਆ ਕਿ ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ ਪਰ ਹੋਰ ਜੋ ਘਰ ਇੱਥੇ ਰਹਿੰਦੇ ਨੇ ਬੜੀ ਦੂਰ ਨਮਾਜ਼ ਅਦਾ ਕਰਨ ਜਾਂਦੇ ਨੇ, ਅਤੇ ਪਿੰਡ ਦੇ ਵਿੱਚ ਇੱਕ ਮਸਜਿਦ ਹੋਣੀ ਚਾਹੀਦੀ ਹੈ ਅਤੇ ਸਾਡੀ ਜ਼ਮੀਨ ਪਈ ਹੋਈ ਸੀ, ਇਸ ਕਰਕੇ ਅਸੀਂ ਇਹ ਜ਼ਮੀਨ ਜੋ ਹੈ ਦਿੱਤੀ ਹੈ। ਅਤੇ ਮੌਲਾਨਾ ਉਸਮਾਨ ਲੁਧਿਆਣਵੀ ਵੀ ਮੌਕੇ ਦੇ ਉੱਤੇ ਮੌਜੂਦ ਸੀ, ਉਹਨਾਂ ਦੇ ਵੱਲੋਂ ਵੀ ਜੋ ਹੈ ਸ਼ਲਾਘਾ ਕੀਤੀ ਜਾ ਰਹੀ ਹੈ ਇਸ ਨੌਜਵਾਨ ਦੀ, ਜਸਮੇਲ ਸਿੰਘ ਹੋਰਾਂ ਦੀ ਜੋ ਹੈ ਸ਼ਲਾਘਾ ਕੀਤੀ ਜਾ ਰਹੀ ਹੈ, ਉਹਨਾਂ ਦਾ ਕੀ ਕਹਿਣਾ ਆਖਰ ਉਹ ਵੀ ਸੁਣਾਉਂਦੇ ਆ ਤੁਹਾਨੂੰ। ਸ਼ੁਰੂ ਕਰਦਾ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਅਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਅੱਜ ਮਲੇਰਕੋਟਲਾ ਸਾਹਿਬਜ਼ਾਦਾ ਨਦੀਮ ਅਨਵਾਰ ਖਾਨ ਸਾਹਿਬ ਦੇ ਘਰ ਅਸੀਂ ਮੌਜੂਦ ਹਾਂ, ਜਿੱਥੇ ਕਿ ਸਾਡੇ ਜਿਹੜਾ ਨੇੜੇ ਦਾ ਪਿੰਡ ਹੈ ਜੀਤਵਾਲ। ਤੁਸੀਂ 2 ਦਿਨ ਪਹਿਲਾਂ ਸੁਣਿਆ ਹੋਣਾ, ਮੈਂ ਲੁਧਿਆਣੇ ਬੈਠ ਕੇ ਵੀ ਇਹ ਖੂਬਸੂਰਤ ਖਬਰ ਜਿਹੜੀ ਹੈ ਸੁਣੀ ਕਿ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਜਗਮੇਲ ਸਿੰਘ ਹੋਰਾਂ ਨੇ ਆਪਣੀ ਜਿਹੜੀ ਜਗ੍ਹਾ ਹੈ ਉਹ ਉੱਥੇ ਮਸਜਿਦ ਬਣਾਉਣ ਦੇ ਲਈ ਜਿਹੜੀ ਹੈ ਉੱਥੇ ਦੇ ਮੁਕਾਮੀ ਮੁਸਲਮਾਨਾਂ ਨੂੰ ਦਿੱਤੀ ਹੈ। ਅਗਰ ਅਸੀਂ ਸਿੱਖ ਇਤਿਹਾਸ ਚੱਕਦੇ ਹਾਂ ਤਾਂ ਬਹੁਤ ਸਾਰੀ ਪਾਤਸ਼ਾਹੀਆਂ ਜਿਹੜੀਆਂ 10 ਪਾਤਸ਼ਾਹੀਆਂ ਜੋ 7 ਪਾਤਸ਼ਾਹੀਆਂ ਨੇ ਆਪਣੇ ਆਪਣੇ ਸਮੇਂ 'ਚ ਲੋੜ ਦੇ ਮੁਤਾਬਕ ਆਪਣੇ ਇਲਾਕੇ ਦੇ ਮੁਸਲਮਾਨਾਂ ਨੂੰ ਮਸਜਿਦ ਜਿਹੜੀ ਹੈ ਉਹ ਬਣਾ ਕੇ ਦਿੱਤੀ। ਅਤੇ ਮੈਂ ਸਮਝਦਾ ਕਿ ਇਸ ਸਰਦਾਰ ਖਾਨਦਾਨ ਨੇ ਇੱਕ ਬਹੁਤ ਹੀ ਅੱਛੀ ਨਵੀਂ ਰਿਵਾਇਤ ਜਿਹੜੀ ਹੈ ਉਹਨੂੰ ਕਾਇਮ ਕੀਤਾ, ਔਰ ਮੈਂ ਦੁਆ ਕਰਦਾ ਕਿ ਪੂਰਾ ਪੰਜਾਬ ਜਿਹੜਾ ਦੁਨੀਆ ਦੇ ਸਾਹਮਣੇ ਆਪਸੀ ਇਸ ਭਾਈਚਾਰਕ ਸਾਂਝ ਨੂੰ ਪੇਸ਼ ਕਰੇਗਾ, ਔਰ ਆਉਣ ਵਾਲਾ ਸਮਾਂ ਜਿਹੜਾ ਇਸ ਦੇਸ਼ ਦਾ ਜਿਹਦੇ 'ਚ ਕੁਝ ਫਿਰਕੂ ਤਾਕਤਾਂ ਜਿਹੜੀਆਂ ਦੇਸ਼ ਦੇ ਵਿੱਚ ਆਪਣਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਉਹਨਾਂ ਦੇ ਲਈ ਜਗਮੇਲ ਸਿੰਘ ਹੁਣੀ ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਔਰ ਇਹ ਪਿੰਡ ਜਿਹੜਾ ਔਰ ਖਾਸ ਕਰ ਪੰਜਾਬ ਦੀ ਧਰਤੀ ਔਰ ਇੱਥੇ ਦੇ ਸਿੱਖ ਮੁਸਲਮਾਨ ਹਿੰਦੂ ਔਰ ਦਲਿਤ ਭਾਈ ਜਿਹੜੇ ਨੇ ਉਹ ਆਪਸੀ ਭਾਈਚਾਰਕ ਸਾਂਝ ਦੀ ਇੱਕ ਜ਼ਿੰਦਾ ਮਿਸਾਲ ਨੇ, ਔਰ ਆਉਣ ਵਾਲੇ ਸਮੇਂ 'ਚ ਐਸੀਆਂ ਮਿਸਾਲਾਂ ਜਿਹੜੀਆਂ ਉਹ ਬਣਦੀਆਂ ਰਹਿਣ। ਤਾਂ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਸ਼ਲਾਘਾ ਜੋ ਹੋ ਰਹੀ ਹੈ ਜਸਮੇਲ ਸਿੰਘ ਦੀ ਪੂਰੀ ਦੁਨੀਆ ਦੇ ਵਿੱਚ। ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਫੋਨ ਕਾਲਸ ਜਿਹੜੀਆਂ ਦੁਨੀਆ ਦੇ ਵਿੱਚੋਂ ਆ ਰਹੀਆਂ ਨੇ ਤਾਂ ਜੋ ਭਾਈਚਾਰਕ ਸਾਂਝ ਜਿਹੜੀ ਆ ਬਣੀ ਰਹੇ ਲੋਕਾਂ ਦੇ ਵਿੱਚ, ਪਿਆਰ ਦਾ
ਸੁਨੇਹਾ ਸੁਨੇਹਾ ਜਾਵੇ, ਪਿਆਰ ਦੇ ਪੈਗਾਮ ਜਾਣ। ਇਸ ਕਰਕੇ ਇਹ ਜ਼ਮੀਨ ਜਿਹੜੀ ਆ ਦਾਨ ਕੀਤੀ ਗਈ ਹੈ ਅਤੇ ਦੁਨੀਆ ਦੇ ਵਿੱਚ ਜੋ ਹੈ ਇਸ ਵਿਅਕਤੀ ਦੀ ਜਸਮੇਲ ਸਿੰਘ ਦੀ ਸ਼ਲਾਘਾ ਹੋ ਰਹੀ ਹੈ। ਹੋਰ ਅਪਡੇਟਸ ਲਈ ਜੁੜੇ ਰਹੋ ਪ੍ਰੋ ਪੰਜਾਬ ਟੀਵੀ ਦੇ ਨਾਲ।